ਤੰਨੇ ਥੱਪੜ ਮਾਰਿਆ ਨਹੀਂ ਤੇ ਇਹ ਬੜਾ ਮਰਦ ਬਣ ਗਿਆ ਆਹ ਮਾਰ ਕੇ ਹੁਣ ਹੁਣ ਮਾਰ ਕੇ ਹਾਂ ਮਾਰ ਕੇ ਸੜਕ ਤੇ ਹੀ ਭਿੜ ਰਹੇ ਲੋਕ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿਵੇਂ ਕਸੋ ਨਮੁੱਕੀ ਹੋ ਰਹੇ ਨੇ, ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਨੇ, ਥੱਪੜੋ ਥੱਪੜੀ ਹੋ ਰਹੇ ਨੇ ਤੇ ਪੁਲਿਸ ਵੀ ਮੌਜੂਦ ਆ। ਪੁਲਿਸ ਦਾ ਵੀ ਕੋਈ ਡਰ ਨਹੀਂ ਮੰਨ ਰਹੇ, ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਇੱਕ ਦੂਜੇ ਦੇ ਥੱਪੜ ਜੜ ਰਹੇ ਨੇ। ਦਰਅਸਲ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆਈਆਂ ਨੇ ਜਿੱਥੇ DSP ਆਫਿਸ ਦੇ ਕੋਲ ਬਾਰਾਂਦਰੀ ਦੇ ਨੇੜੇ ਇੱਕ ਗੱਡੀ ਅਤੇ ਸਕੂਟੀ ਸਵਾਰ ਆਪਸ ਦੇ ਵਿੱਚ ਭਿੜ ਗਏ। ਹਾਲਾਂਕਿ ਮਾਮੂਲੀ ਤਕਰਾਰ ਬਾਅਦ ਦੇ ਵਿੱਚ ਐਡਾ ਵੱਡਾ ਝਗੜਾ ਬਣ ਗਈ। ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਇੱਕ ਦੂਜੇ ਦੇ ਲੱਤਾਂ ਮਾਰੀਆਂ ਜਾ ਰਹੀਆਂ ਨੇ, ਘਸੁੰਨ ਮੁੱਕੇ ਮਾਰੇ ਜਾ ਰਹੇ ਨੇ। ਪੁਲਿਸ ਵੀ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਸੜਕ ਦੇ ਵਿਚਕਾਰ ਹੀ ਇਹ ਅਤੇ ਇਹਨਾਂ ਦੇ ਨਾਲ ਵਾਲੇ ਝਗੜਨ ਲੱਗੇ ਹੋਏ ਨੇ, ਇੱਕ ਦੂਜੇ ਦੀ ਕਿਵੇਂ ਖਿੱਚ ਧੂ ਕਰ ਰਹੇ ਨੇ। ਪੁਲਿਸ ਵੀ ਬੇਬਸ ਨਜ਼ਰ ਆ ਰਹੀ ਹੈ। ਹਾਲਾਂਕਿ ਕਾਫੀ ਗਿਣਤੀ ਦੇ ਵਿੱਚ ਪੁਲਿਸ ਵਾਲੇ ਮੌਜੂਦ ਨੇ ਕਿਉਂਕਿ DSP ਦਫ਼ਤਰ ਬਿਲਕੁਲ ਨਾਲ ਹੈ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਬਾਹਰ ਲੜਾਈ ਝਗੜਾ ਹੋ ਰਿਹਾ ਹੈ ਤਾਂ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਪੁਲਿਸ ਰੁਕਵਾਉਣ ਦੀ ਕੋਸ਼ਿਸ਼ ਵੀ ਕਰਦੀ ਹੈ ਪਰ ਇਸ ਦੇ ਬਾਵਜੂਦ ਇਹ ਝਗੜਾ ਚੱਲਦਾ ਰਹਿੰਦਾ ਤੇ ਸੜਕ ਤੇ ਤਮਾਸ਼ਬੀਨ ਵੀ ਇਕੱਠੇ ਹੋ ਜਾਂਦੇ ਨੇ। ਕਾਫੀ ਗਿਣਤੀ ਦੇ ਵਿੱਚ ਲੋਕ ਸੜਕ ਤੇ ਇਕੱਠੇ ਹੋ ਜਾਂਦੇ ਨੇ ਤੇ ਸੜਕ ਤੇ ਜਾਮ ਲੱਗ ਜਾਂਦਾ। ਮਾਮਲਾ ਸਿਰਫ ਇੰਨਾ ਸੀ ਕਿ ਸਕੂਟੀ ਚਾਲਕ ਅਤੇ ਕਾਰ ਦੀ ਟੱਕਰ ਹੋਈ ਸੀ ਜਿਸ ਤੋਂ ਬਾਅਦ ਦੋਵੇਂ ਆਪਸ ਦੇ ਵਿੱਚ ਭਿੜ ਗਏ। ਮਾਮੂਲੀ ਟੱਕਰ ਤੋਂ ਬਾਅਦ ਇੱਕ ਦੂਜੇ ਦੀ ਗਲਤੀ ਕੱਢਣ ਲੱਗ ਪਏ, ਤਕਰਾਰ ਵੱਧ ਗਿਆ ਤੇ ਫਿਰ ਗੱਲ ਘਸੁੰਨ ਮੁੱਕਿਆਂ ਤੇ ਆ ਗਈ, ਹੱਥੋਂ ਪਾਈ ਤੇ ਆ ਗਈ। ਤਸਵੀਰਾਂ ਦੇਖ ਸਕਦੇ ਹੋ ਪਟਿਆਲਾ ਤੋਂ ਸਾਹਮਣੇ ਆਈਆਂ ਨੇ। ਪਟਿਆਲਾ ਦੇ DSP ਦਫ਼ਤਰ ਦੇ ਨੇੜੇ ਬਾਰਾਂਦਰੀ ਦੇ ਕੋਲ ਗੱਡੀ ਅਤੇ ਸਕੂਟੀ ਦੀ ਟੱਕਰ ਹੋ ਗਈ। ਸਕੂਟੀ ਚਾਲਕ ਅਤੇ ਕਾਰ ਸਵਾਰ ਦੇ ਵਿੱਚ ਲੜਾਈ ਹੋ ਗਈ ਜਿਸ ਤੋਂ ਬਾਅਦ ਦੋਨਾਂ ਪੱਖਾਂ ਦੇ ਲੋਕ ਇੱਕ ਦੂਜੇ ਨਾਲ ਉਲਝ ਗਏ ਤੇ ਜੰਮ ਕੇ ਲੱਤਾਂ ਮਾਰੀਆਂ ਗਈਆਂ, ਘਸੁੰਨ ਮਾਰੇ ਗਏ, ਮੁੱਕੇ ਮਾਰੇ ਗਏ, ਥੱਪੜ ਮਾਰੇ ਗਏ। ਪੁਲਿਸ ਦੇ ਰੋਕਣ ਦੇ ਬਾਵਜੂਦ ਵੀ ਇਹ ਰੁਕਦੇ ਦਿਖਾਈ ਨਹੀਂ ਦਿੱਤੇ। ਸੜਕ ਦੇ ਵਿਚਕਾਰ ਹੀ ਕਾਫੀ ਦੇਰ ਇਹ ਲੜਾਈ ਝਗੜਾ ਚੱਲਦਾ ਰਿਹਾ, ਡਰਾਮੇਬਾਜ਼ੀ ਚੱਲਦੀ ਰਹੀ ਤੇ ਤਮਾਸ਼ਬੀਨ ਤਮਾਸ਼ਾ ਦੇਖਦੇ ਰਹੇ। ਪੁਲਿਸ ਹਟਾਉਣ ਦੀ ਕੋਸ਼ਿਸ਼ ਵੀ ਕਰਦੀ ਹੈ ਤੇ ਲੰਮਾ ਜਾਮ ਵੀ ਲੱਗ ਜਾਂਦਾ। ਆਖਿਰਕਾਰ ਪੁਲਿਸ ਨੇ ਇਹਨਾਂ ਨੂੰ ਬਾਅਦ ਦੇ ਵਿੱਚ ਮਸਾਂ ਕਿਤੇ ਜਾ ਕੇ ਸ਼ਾਂਤ ਕਰਵਾਇਆ।